मैला पहला पंड जमिए पंड निमिए पंड मंगन विया पंडो होवे दोस्ती पंडै चले राह पंड मुआ पंड पालिए पंड होवे बंधान सो क्यों मंदा आखिए जित जमे राजान पंडो ही पंड उपजे पंडै बाज ना कोए नानक पंडै बहरा एको सच्चा सोए जित मुख सदा सलाही है भागा रती चार नानक ते मुख उजले तित सचे दरबार। स्त्री तो ही जन्म लईदा है। इस श्लोक विच गुरु साहिब उन्हां लोकां दे गलत ख्याल नूं पंडदे हन जो ये मनदे हन कि स्त्री जाति अपवित्र है ते मर्द जात कोलों नीवा दर्जा रखती है। ऐसे फोकट ख्याल की निवृत्ति करके अंतम दलील ये देंदे हन कि प्रभु दे दर ते प्रवान उही हुंदा है जो प्रभु जस करदा है। मर्द इस्त्री दा बखेवा उत्थे नहीं मनिया जांदा। इस्त्री तो ही जन्म लईदा है। इस्त्री दे पेट विच ही प्राणी दा शरीर पलदा है। पुरख दी इस्त्री नाल ही कुड़माई हुंदी है। इस्त्री नाल ही व्याह हुंदा है। इस्त्री राही ही जगत विच भाईचारा चलदा अते इस्त्री राही ही संसार दी उत्पत्ति दा रस्ता चलदा है। जे किसे दी इस्त्री मर जाए तां होर इस्त्री दी भाल करनी पैंदी है। इस्त्री राही ही मनुख दा घर बजदा ते होर रिश्तेदारियां कायम हुंदियां हन। जिस इस्त्री तो संसार दे बड़े बड़े महापुरखां ने जन्म लिया है उस इस्त्री नूं माड़ा क्यों कहा जावे। इस्त्री तो ही इस्त्री दा जन्म हुंदा है। जगत विच इस्त्री बिना कोई जीव जन्म नहीं ले सकदा। संसार विच केवल मात्र एक सच्चा प्रभु ही है जो इस्त्री तो नहीं जन्मया। सतगुरु कहिंदे हन कि इस्त्री नूं माड़ा जां नीवां समझण दा सिद्धांत मुढ़ों ही गलत है। असल गल तां इह है कि जीव भावें इस्त्री होवे जां पुरख, जो भी जीव जिस मनुख राही प्रभु दा जस गायन करदा है वह मनुख भागां भरिया है। सतगुरु नानक देव जी का कथन है कि प्रभु का जस गायन करन वाले मुख ही परमेश्वर के दरबार विच सोहणे अते उजले प्रतीत हुंदे हन। पौड़ी सब को आखे आपना जिस नाही सोचो न कड़ी है कीता आपो आपना आपे ही लेखा संडी है। जा रहना नाही ऐत जग ता कायत गारब हंडी है मंदा किसे ना आखी है पर अखर एहो बुझी है मूर्खे नाल ना लुझी है। संसार विच हरेक जीव मेरी मेरी कूक रहा है भाव ममता विच फसया होया है। जिस जीव विच ममता नहीं उसनू चुन के वखरा करके विखाओ। भाव तावें जीव ही ऐसे हन जो ममता तो बच सके हन। आपो अपने कीते कर्मा दा फल जीव नू आप ही भुगतना पैंदा है। समझन वाली गल तां इह है कि जद असीं सदा वास्ते इस जगत विच रह ही नहीं सकना तां कादे लई हंकार विच खप खप के खराब होइए। ज्ञान प्राप्त करके पता लग जांदा है कि किसे नू भी मंदा नहीं आखना चाहिदा अते ज्ञानहीन पुरश नाल एवें बहस ना झगड़ना नहीं चाहिदा। श्लोक महला पहला नानक फिक्के बोले तन मन फिक्का होए फिक्को फिक्का सदिए फिक्के फिक्की सोए फिक्का दरगे सटिए मोह थुक्का फिक्के पाए फिक्का मूर्ख आखिए पाणा लह सजाए। गुरु नानक देव जी फरमाते हैं कि फिक्के जां प्रेमहीन बचन बोलन नाल मनुख दा तन अते मन दोवें रुखे जां प्रेमहीन हो जांदे हन। रुखे मनुख नूं रुखा करके सदिया जांदा है अते प्रेमहीन अथवा
ਰੁੱਖੇ ਮਨੁੱਖ ਦੀ ਲੋਕਾਂ ਵਿੱਚ ਰਾਏ ਵੀ ਫਿੱਕੀ ਅਤੇ ਰੁੱਖੀ ਹੀ ਬਣਦੀ ਹੈ। ਪ੍ਰੇਮਹੀਣ ਅਥਵਾ ਰੁੱਖਾ ਮਨੁੱਖ ਰੱਬ ਦੀ ਦਰਗਾਹ ਵਿੱਚ ਵੀ ਰੱਦਿਆ ਜਾਂਦਾ ਹੈ ਅਤੇ ਅਜਿਹੇ ਪ੍ਰੇਮਹੀਣ ਰੁੱਖੇ ਮਨੁੱਖ ਦੇ ਮੂੰਹ 'ਤੇ ਲਾਨਤ ਰੂਪੀ ਥੁੱਕਾਂ ਪੈਂਦੀਆਂ ਹਨ। ਪ੍ਰੇਮਹੀਣ ਰੁੱਖੇ ਮਨੁੱਖ ਨੂੰ ਮੂਰਖ ਆਖਿਆ ਜਾਂਦਾ ਹੈ ਅਤੇ ਉਹ ਜੁੱਤੀਆਂ ਦੀ ਸਜ਼ਾ ਭੁਗਤਦਾ ਹੈ, ਭਾਵ ਉਹ ਹਰ ਥਾਂ ਆਪਣਾ ਨਿਰਾਦਰ ਹੀ ਕਰਵਾਉਂਦਾ ਹੈ। ਮਹਿਲਾ ਪਹਿਲਾ। ਅੰਦਰੋਂ ਝੂਠੇ ਪੈਜ ਬਾਹਰ ਦੁਨੀਆ ਅੰਦਰ ਫੈਲ 68 ਤੀਰਥ ਜੇ ਨਾਵੇਂ ਉਤਰੈ ਨਾ ਹੀ ਮੈਲ ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ ਤਿਨ ਨੇਹ ਲੱਗਾ ਰੱਬ ਸੇਤੀ ਦੇਖਣੇ ਵਿਚਾਰ ਰੰਗ ਹੱਸੈ ਰੰਗ ਰੋਵੈ ਚੁੱਪ ਪੀ ਕਰ ਜਾਹੇ ਪਰਵਾਹ ਨਾਹੀ ਕਿਸੈ ਕੇਰੀ ਬਾਜ ਸੱਚੈ ਨਾ ਦਰਵਾਟ ਉੱਪਰ ਖਰਚ ਮੰਗਾ ਜੱਬੈ ਦੇ ਤਾ ਖਾਹੇ ਦੀਵਾਨ ਏਕੋ ਕਲਮ ਏਕਾ ਹਮਾ ਤੁਮਾ ਮੇਲ ਦਰ ਲੈ ਲੇਖਾ ਪੀੜ ਛੁਟੈ ਨਾਨਕਾ ਜਿਉ ਤੇਲ। ਜੋ ਮਨੁੱਖ ਮਨੋ ਤਾਂ ਝੂਠੇ ਭਾਵ ਧਰਮਹੀਨੇ ਅਤੇ ਰੱਬੀ ਪਿਆਰ ਤੋਂ ਕੋਰੇ ਹਨ ਪਰ ਬਾਹਰੋਂ ਵਿਖਾਵੇ ਦੀ ਧਾਰਮਿਕ ਇੱਜ਼ਤ ਬਣਾਈ ਬੈਠੇ ਹਨ ਉਹ ਵਾਸਤਵ ਵਿੱਚ ਭੇਖੀ ਹਨ। ਦੁਨੀਆਂ ਵਿੱਚ ਉਹਨਾਂ ਲੋਕਾਂ ਦਾ ਧਾਰਮਿਕ ਵਿਖਾਵਾ ਅਡੰਬਰ ਹੀ ਹੁੰਦਾ ਹੈ। ਅਜਿਹੇ ਢੋਂਗੀ ਭਾਵੇਂ 68 ਤੀਰਥਾਂ ਉੱਤੇ ਜਾ ਨਹਾਉਣ ਉਹਨਾਂ ਦੇ ਮਨ ਵਿੱਚੋਂ ਕਪਟ ਅਤੇ ਛਲ ਦੀ ਮੈਲ ਨਹੀਂ ਉਤਰਦੀ। ਜਿਨ੍ਹਾਂ ਮਨੁੱਖਾਂ ਦੇ ਮਨ ਵਿੱਚ ਰੱਬੀ ਪਿਆਰ ਰੂਪੀ ਰੇਸ਼ਮ ਹੁੰਦਾ ਹੈ ਅਤੇ ਬਾਹਰ ਸਾਦਗੀ ਅਥਵਾ ਰੁੱਖੇਪਨ ਦਾ ਗਦੜ ਪਹਿਨਿਆ ਹੁੰਦਾ ਹੈ ਉਹ ਮਨੁੱਖ ਸੰਸਾਰ ਵਿੱਚ ਸਤ ਪੁਰਸ਼ ਜਾਂ ਚੰਗੇ ਮਨੁੱਖ ਹੁੰਦੇ ਹਨ ਕਿਉਂਕਿ ਉਹਨਾਂ ਨੇ ਪ੍ਰਭੂ ਨੂੰ ਦੇਖਣ ਦੇ ਵਿਚਾਰ ਨਾਲ ਉਸ ਨਾਲ ਸੱਚਾ ਪਿਆਰ ਪਾਇਆ ਹੁੰਦਾ ਹੈ। ਅਜਿਹੇ ਮਨੁੱਖ ਸੰਸਾਰ ਵਿੱਚ ਵਿਚਰਦਿਆਂ ਭਾਵੇਂ ਹੱਸਣ ਖੇਡਣ ਰੋਣ ਜਾਂ ਚੁੱਪ ਚਾਪ ਹਾਲਤ ਵਿੱਚ ਹੋਣ ਉਹ ਸਦਾ ਰੱਬੀ ਪਿਆਰ ਵਿੱਚ ਹੀ ਰੰਗੇ ਹੁੰਦੇ ਹਨ, ਭਾਵ ਉਹ ਜਗਤ ਵਿੱਚ ਸਾਰੇ ਕੰਮ ਰੱਬੀ ਪਿਆਰ ਵਿੱਚ ਰੰਗੀਜ ਕੇ ਕਰ ਰਹੇ ਹੁੰਦੇ ਹਨ। ਉਹ ਇਤਨੇ ਦਲੇਰ ਹੁੰਦੇ ਹਨ ਕਿ ਉਹਨਾਂ ਨੂੰ ਆਪਣੇ ਸੱਚੇ ਮਾਲਕ ਵਾਹਿਗੁਰੂ ਬਿਨਾਂ ਸੰਸਾਰ ਦੀ ਕਿਸੇ ਹਸਤੀ ਦੀ ਕੋਈ ਮੁਤਾਜੀ ਨਹੀਂ ਹੁੰਦੀ। ਜੀਵਨ ਰੂਪੀ ਰਸਤੇ 'ਤੇ ਤੁਰਦਿਆਂ ਪ੍ਰਭੂ ਦੇ ਦਰ ਤੋਂ ਉਹਨਾਂ ਨੇ ਸਿਰਫ ਸਲਾਹ ਰੂਪੀ ਖਰਚ ਹੀ ਮੰਗਿਆ ਹੈ ਅਤੇ ਜਦੋਂ ਵੀ ਪ੍ਰਭੂ ਉਹਨਾਂ ਨੂੰ ਇਹ ਸਿਰਫ ਸਲਾਹ ਰੂਪੀ ਖੁਰਾਕ ਦਿੰਦਾ ਹੈ ਉਹ ਉਦੋਂ ਉਸ ਅਲੌਕਿਕ ਰੱਬੀ ਪਿਆਰ ਦੀ ਖੁਰਾਕ ਖਾਂਦੇ ਹਨ। ਉਹਨਾਂ ਦਾ ਇਹ ਦ੍ਰਿੜ ਨਿਸ਼ਚਾ ਹੈ ਕਿ ਲੇਖਾ ਕਰਨ ਵਾਲਾ ਸਿਰਫ ਪ੍ਰਭੂ ਦਾ ਇੱਕੋ ਹੀ ਦਰਬਾਰ ਹੈ ਅਤੇ ਜੀਵਾਂ ਦੇ ਕਰਮਾਂ ਦਾ ਲੇਖਾ ਲਿਖਣ ਵਾਲੀ ਰੱਬੀ ਹੁਕਮ ਰੂਪੀ ਕਲਮ ਵੀ ਇੱਕੋ ਹੀ ਹੈ, ਭਾਵ ਵਾਹਿਗੁਰੂ ਆਪ ਹੀ ਜੀਵਾਂ ਦੇ ਚੰਗੇ ਮੰਦੇ ਕਰਮਾਂ ਦਾ ਲੇਖਾ ਲਿਖਣ ਵਾਲਾ ਹੈ ਅਤੇ ਆਪ ਹੀ ਉਹਨਾਂ ਦਾ ਫੈਸਲਾ ਕਰਨ ਵਾਲਾ ਹੈ। ਇਸ ਲਈ ਸਭ ਚੰਗੇ ਮੰਦੇ ਜੀਵਾਂ ਦਾ ਮੇਲਾ ਵਾਹਿਗੁਰੂ ਦੀ ਦਰਗਾਹ ਵਿੱਚ ਹੀ ਹੁੰਦਾ ਹੈ। ਪ੍ਰਭੂ ਆਪਣੇ ਦਰਬਾਰ ਵਿੱਚ ਜੀਵਾਂ ਪਾਸੋਂ ਕੀਤੇ ਕਰਮਾਂ ਦਾ ਲੇਖਾ ਲੈਂਦਾ ਹੈ ਅਤੇ ਤਦ ਜੀਵਾਂ ਵੱਲੋਂ ਜੀਵਨ ਵਿੱਚ ਕਮਾਏ ਕਰਮਾਂ ਦੀ ਅਸਲੀਅਤ ਉਕੜ ਪੈਂਦੀ ਹੈ, ਭਾਵ ਅੰਦਰੋਂ ਝੂਠੇ ਪੈਜ ਬਾਹਰ ਵਾਲਿਆਂ ਦੀ ਅਸਲੀਅਤ ਉੱਥੇ ਪ੍ਰਗਟ ਹੋ ਜਾਂਦੀ ਹੈ। ਜਿਹੜੇ ਜੀਵ ਮੰਦੇ ਸਾਬਤ ਹੁੰਦੇ ਹਨ ਉਹਨਾਂ ਨੂੰ ਉਸ ਪ੍ਰਭੂ ਵਿੱਚ ਉਹ ਪ੍ਰਭੂ ਇਉਂ ਪੀੜ ਸੁੱਟਦਾ ਹੈ ਜਿਵੇਂ ਤਿਲ ਪੀੜ ਕੇ ਤੇਲ ਕੱਢੀਦਾ ਹੈ, ਭਾਵ ਮੰਦਿਆਂ ਵਿੱਚੋਂ ਮੰਦੇ ਸੰਸਕਾਰ ਕੱਢਣ ਲਈ ਉਹਨਾਂ ਨੂੰ ਕਰੜੇ ਦੁੱਖਾਂ ਵਿੱਚ ਪਾਉਂਦਾ ਹੈ। ਪੌੜੀ ਆਪੇ ਹੀ ਕਰਨਾ ਕਿਉਂ ਕਲ ਆਪੇ ਹੀ ਤੈ ਧਾਰੀਐ ਦੇਖੇ ਕੀਤਾ ਆਪਣਾ ਧਰ ਕੱਚੀ ਪੱਕੀ ਸਾਰੀਐ ਜੋ ਆਇਆ ਸੋ ਚੱਲ ਸੀ ਸਭ ਕੋਈ ਆਈ ਵਾਰੀਐ ਜਿਸਕੇ ਜੀ ਪ੍ਰਾਨ ਹੈ ਕਿਉਂ ਸਾਹਿਬ ਮਨੋ ਵਿਸਾਰੀਐ
ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀਆਂ। ਹੇ ਪਰਮੇਸ਼ਰ, ਤੂੰ ਆਪ ਹੀ ਇਸ ਸ੍ਰਿਸ਼ਟੀ ਦੀ ਸਿਰਜਣਾ ਕੀਤੀ ਹੈ ਅਤੇ ਤੂੰ ਆਪ ਹੀ ਆਪਣੀ ਸ਼ਕਤੀ ਜਿੰਦ ਰੂਪ ਸੱਤਿਆ ਇਸ ਵਿੱਚ ਪਾਈ ਹੈ। ਚੰਗੇ ਮੰਦੇ ਅਨੇਕਾਂ ਜੀਵਾਂ ਨੂੰ ਇਸ ਜੀਵਨ ਰੂਪ ਚੌਪੜ ਵਿੱਚ ਰੱਖ ਕੇ ਤੂੰ ਆਪ ਹੀ ਆਪਣੇ ਪੈਦਾ ਕੀਤੇ ਜੀਵਾਂ ਦੀ ਸੰਭਾਲ ਕਰਦਾ ਹੈ। ਜੋ ਜੀਵ ਵੀ ਸੰਸਾਰ ਵਿੱਚ ਜਨਮਿਆ ਹੈ, ਅੰਤ ਉਹ ਸੰਸਾਰ ਤੋਂ ਜ਼ਰੂਰ ਜਾਏਗਾ। ਚੱਲਣ ਲਈ ਸਭ ਕਿਸੇ ਦੀ ਵਾਰੀ ਆਉਣੀ ਹੀ ਆਉਣੀ ਹੈ। ਇਸ ਲਈ ਜਿਸ ਵਾਹਿਗੁਰੂ ਨੇ ਜੀਵਾਂ ਨੂੰ ਇਹ ਜਿੰਦ ਜਾਨ ਦਿੱਤੀ ਹੈ, ਉਸ ਮਾਲਕ ਨੂੰ ਅਸੀਂ ਮਨ ਤੋਂ ਕਿਉਂ ਭੁਲਾਈਏ? ਚਾਹੀਦਾ ਤਾਂ ਇਹ ਹੈ ਕਿ ਜਿਤਨੇ ਅਰਸੇ ਲਈ ਸਾਨੂੰ ਪ੍ਰਭੂ ਨੇ ਜਿੰਦ ਅਤੇ ਪ੍ਰਾਣ ਦਿੱਤੇ ਹਨ, ਉਤਨਾ ਅਰਸਾ ਅਵੇਸਲੇਪਨ ਨੂੰ ਛੱਡ ਕੇ ਆਪਣੇ ਹੱਥਾਂ ਨਾਲ ਆਪਣੇ ਮਨੁੱਖਾ ਜਨਮ ਨੂੰ ਸਫਲ ਕਰਨ ਦਾ ਕੰਮ ਆਪ ਹੀ ਸਵਾਰੀਏ। ਭਾਵ ਇਹ ਮਨੁੱਖਾ ਜਨਮ ਪ੍ਰਭੂ ਦੇ ਸਿਮਰਨ ਨਾਲ ਸਫਲ ਕਰਨਾ ਚਾਹੀਦਾ ਹੈ।